मुसलमान जड़े ने ना जी ये अंदर वड़ के अजान देंदे सन, वो आए तो उन्होंने फिर इतों जो मुसलमान सन ना होर बरादरियां दे भी कोई मलक बरादरी तेली बरादरी कमोची सारे वो फिर दोवें जने खड़े हो गए बाहर डंग लै के। उन्हें आख्या भी मस्जिद की छत से या मस्जिद की दीवार से खड़ो के अजान पढ़ो, असं कहने के सरदार लग जा। जागर सिंह सी जी अच्छा साढ़े डेरा मेलिया जी अच्छा जागर मेलिया करके आते सन अच्छा हाँ जी हाँ मतलब उदो मशहूर से भी वह रेलवे स्टेशन तो चलती गड्डी के नाल पटला जो लाँदा फाटक है ना जी हाँ जी उन्हें तक गड्डी के इंजन के बराबर जाता सी हाँ जी अच्छा यानी कि इन्नी होंगी पाज से इन्नी होंगी दौड़ सी। सरदार शीशा सिंह का जी मतलब ये बेबी उदों उन्हें चबारा पाया से पिंड च अच्छा दूसरे के आम मकान सन उन्हें चबारा पाया से ते फिर उदों मुसलमान या सिख जिहड़े सन जी इन्हां दी उह दोवां घरां दी कदर करदा सी मतलब जिहड़ा वी उहदे डेरे ते जांदा सी। पुराने जिहड़े बंदे सन ना जी उह नौ नामे पिंडां दे सन नौ नंबरदार सन नौ नवे पिंड बीबा तेरे देश चो लहू दे दरिया तर के आए दोवें अखां भर के आए एक कयामत जर के आए जींदे भी सा मर के आए बीबा तेरे देश चों अपने बूटे पुट के आए अद्धे खूह विच सुट के आए अद्धियां दा गल घुट के आए जो बचदे सी टुट के आए बीबा तेरे देश चों जिंद जुस्से चों कढ के आए दो हिस्सियां विच वढ के आए याद निशानी गढ के आए अद्धा दिल भी छड़ के आए बीबा तेरे देश चों किंज बुलियां नू सी के आए जिन्ना चिर भी जी के आए जहरा दे घुट पी के आए ओड़क वंड वंडी के आए बीबा तेरे देश चों दाढ़े खज्जल हो के आए किन्नियां लाशां ढो के आए हंजू हार परो के आए पूरा पेंडा रो के आए बीबा तेरे देश चों सूली उत्ते चढ़ के आए अग्गां दे विच सड़ के आए एक दूजे तो खड़ के आए तेरे नाल भी लड़ के आए बीबा तेरे देश चों बीबा तेरे देश चों। अस्सलाम अलैकुम सत श्री अकाल प्रणाम मैं तुहाडा वीर अब्बास लाशारी ते तुसी जुड़े हो सांझे वेले चैनल दे नाल। सांझे वेले दी टीम अज पहुंची है जिला शेखपुरा दे पिंड फरूकाबाद जिसका वंड तो पहला नाम सी चूड़काना। ये पिंड दो हिस्सों में सी जिसके एक हिस्से मंडी चूड़काना ते दूजे हिस्से पिंड चूड़काना कहा जाता सी। और ये ओही पिंड है जिस दे विच गुरद्वारा सुच्चा सौदा साहब मौजूद है। ये पिंड वंड तो पहला मुसलमान सिख ते हिंदुआं दा सांझा पिंड सी ते सारे मजहबां दे लोग बड़े ही प्यार ते अमन दे नाल वसदे सन। इस पिंड दे विच मौजूद वड़े वड़े सरदार अपने पिंड दे वसनीकां नाल इहो जिहियां मसालां कायम करके गए ने कि अज भी इस पिंड दे वसींदे
ਉਹ ਵੇਲੇ ਨੂੰ ਯਾਦ ਕਰਦੇ ਨੇ ਤੇ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਉਂਦੇ ਨੇ। ਇਹ ਪਿੰਡ ਵੰਡ ਵੇਲੇ ਵੰਡਿਆ ਗਿਆ। ਇਸ ਪਿੰਡ ਦੇ ਵਿੱਚੋਂ ਸਿੱਖਾਂ ਅਤੇ ਹਿੰਦੂਆਂ ਨੂੰ ਉੱਠ ਕੇ ਚੜ੍ਹਦੇ ਪੰਜਾਬ ਜਾਣਾ ਪਿਆ ਅਤੇ ਚੜ੍ਹਦੇ ਪੰਜਾਬ ਤੋਂ ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਗੁਰਦਾਸਪੁਰ ਤੋਂ ਪ੍ਰਵਾਸੀ ਇਸ ਪਿੰਡ ਵਿੱਚ ਆ ਕੇ ਆਬਾਦ ਹੋਏ। ਪਰ ਇਹ ਪਿੰਡ ਦੇ ਵਿੱਚ ਅੱਜ ਵੀ ਵੰਡ ਤੋਂ ਪਹਿਲੇ ਦੀਆਂ ਢੇਰ ਸਾਰੀਆਂ ਯਾਦਾਂ ਨੇ। ਅਤੇ ਆਓ ਇਸ ਪਿੰਡ ਦੇ ਇੱਕ ਵਸਿੰਦੇ ਬਜ਼ੁਰਗ ਦੇ ਕੋਲ ਅਸੀਂ ਬੈਠੇ ਹਾਂ ਅਤੇ ਉਹਨਾਂ ਦੇ ਕੋਲੋਂ ਅੱਜ ਅਸੀਂ 47 ਤੋਂ ਪਹਿਲੇ ਦਾ ਪਿੰਡ ਚੂੜਕਾਨਾ ਫਰੂਕਾਬਾਦ ਦਾ ਹਾਲ ਸੁਣਦੇ ਹਾਂ। ਮੇਰੇ ਨਾਂ ਜੀ ਹੈ ਅਬਦੁਲ ਗਫੂਰ ਜੀ। ਤੁਹਾਡੇ ਵਾਲਦ ਸਾਹਿਬ ਦਾ? ਚੌਧਰੀ ਮੇਹਰਦੀਨ ਜੀ ਵਿਰਕ। ਦਾਦਾ ਜੀ ਦਾ ਨਾਮ? ਚੌਧਰੀ ਮੱਖਣ ਵਿਰਕ ਜੀ। ਆਪਣੀ ਬਰਾਦਰੀ ਵਿਰਕ ਹੈ? ਵਿਰਕ ਬਰਾਦਰੀ। ਅੱਛਾ, ਇਸ ਵੇਲੇ ਅਸੀਂ ਕਿਹੜੇ ਪਿੰਡ 'ਚ ਬੈਠੇ ਹਾਂ? ਇਸ ਵੇਲੇ ਜੀ ਪੁਰਾਣਾ ਇਸ ਪਿੰਡ ਦਾ ਨਾਂ ਸੀ ਚੂੜਕਾਨਾ। ਅੱਛਾ ਜੀ। ਉਸ ਤੋਂ ਬਾਅਦ ਮਤਲਬ ਫਿਰ ਇਹਦਾ ਨਾਮ ਬਣਿਆ ਫਰੂਕਾਬਾਦ। ਅੱਛਾ। ਇੱਕ ਸਿੱਖਾਂ ਦੇ ਗੁਰਦੁਆਰੇ ਦੀ ਵਜ੍ਹਾ ਤੋਂ ਕੋਈ ਸਟੇਸ਼ਨ ਬਣਿਆ ਅਤੇ ਉਹਦਾ ਨਾਂ ਸੁੱਚਾ ਸੌਦਾ। ਹੁਣ ਕਾਗਜ਼ਾਂ ਦੇ ਵਿੱਚ ਅਸੀਂ ਫਰੂਕਾਬਾਦ ਵਿਲੇਜ, ਫਰੂਕਾਬਾਦ ਗਾਓਂ ਹੈ। ਠੀਕ ਹੈ। ਅਤੇ ਇਹਦੋਂ ਪਿੱਛੇ ਜਿਹੜੀ ਹੈ ਉਹ ਮੰਡੀ ਫਰੂਕਾਬਾਦ ਹੈ। ਠੀਕ ਹੈ। ਯਾਨੀ ਕਿ ਇਹ ਦੋ ਹਿੱਸੇ ਨੇ ਇਹਦੇ, ਚੂੜਕਾਨਾ ਦੋ ਹਿੱਸਿਆਂ 'ਚ ਸੀ, ਇੱਕ ਪਿੰਡ ਚੂੜਕਾਨਾ ਅਤੇ ਇੱਕ ਮੰਡੀ ਚੂੜਕਾਨਾ। ਮੰਡੀ ਚੂੜਕਾਨਾ। ਅਤੇ ਉਹ ਹੀ ਹੁਣ ਬਦਲ ਕੇ ਉਹਦਾ ਨਾਂ ਫਰੂਕਾਬਾਦ ਹੋ ਗਿਆ, ਮੰਡੀ ਫਰੂਕਾਬਾਦ ਜੀ। ਅਤੇ ਸੁੱਚਾ ਸੌਦਾ ਕਿਉਂਕਿ ਗੁਰਦੁਆਰਾ ਕੋਲ ਉਹਦਾ ਸਟੇਸ਼ਨ ਹੈ, ਸਟੇਸ਼ਨ ਸੀ ਜੀ ਮਤਲਬ। ਅੱਛਾ, ਇਹਦੀ ਵਜ੍ਹਾ ਤੋਂ ਇਹਦਾ ਨਾਂ। ਅਤੇ ਇਹ ਤਹਿਸੀਲ ਕਿਹੜੀ ਹੈ ਅਤੇ ਜ਼ਿਲ੍ਹਾ ਕਿਹੜਾ ਹੈ? ਇਹ ਜੀ ਤਹਿਸੀਲ ਵਾ ਜ਼ਿਲ੍ਹਾ ਸ਼ੇਖੂਪੁਰਾ ਜੀ। ਸ਼ੇਖੂਪੁਰਾ ਹੈ। ਹਾਂਜੀ। ਅੱਛਾ, ਥੋੜ੍ਹੀਆਂ ਕੁ ਗੱਲਾਂ ਤੁਹਾਡੇ ਨਾਲ ਅਸੀਂ ਉਸ ਵੇਲੇ ਦੇ ਕਰਾਂਗੇ। ਹਾਂਜੀ। ਅਤੇ ਤੁਹਾਡੇ ਨਾਲ ਥੋੜ੍ਹੀਆਂ ਕੁ ਗੱਲਾਂ ਅਸੀਂ 47 ਵੇਲੇ ਤੋਂ ਪਹਿਲੇ ਦੀਆਂ ਕਰਾਂਗੇ। ਜੀ ਜੀ। ਮੈਨੂੰ ਇਹ ਦੱਸੋ ਕਿ ਉਦੋਂ ਇਹ ਜਿਹੜਾ ਪਿੰਡ ਹੈ, ਜੀ ਜੀ, ਮੰਡੀ ਨਹੀਂ, ਇਹ ਜਿਹੜਾ ਪਿੰਡ ਸੀ ਚੂੜਕਾਨਾ, ਇਹਦੇ ਵਿੱਚ ਪੱਤੀਆਂ ਕਿੰਨੀਆਂ ਸਨ? ਇਹਦੇ ਵਿੱਚ ਚਾਰ ਪੱਤੀਆਂ ਜੀ। ਕਿਹੜੀ ਕਿਹੜੀ ਪੱਤੀ ਸੀ? ਪੱਤੀ ਸੌਣਕੀ ਜੀ। ਅੱਛਾ। ਪੱਤੀ ਸ਼ੇਰੋ ਕੀ ਜੀ। ਠੀਕ ਹੈ। ਪੱਤੀ ਟੱਲੇ ਕੀ ਜੀ। ਠੀਕ ਹੈ। ਤਿੰਨ ਪੱਤੀਆਂ ਜੀ। ਤਿੰਨ ਪੱਤੀਆਂ ਸੀ। ਅਤੇ ਨੰਬਰਦਾਰੀਆਂ? ਨੰਬਰਦਾਰ ਜੀ ਇੱਥੇ ਨੌ ਸਨ ਜੀ। ਨੰਬਰਦਾਰੀਆਂ ਨੌ ਸਨ? ਨੌ ਨੰਬਰਦਾਰ। ਅਤੇ ਇਹਦੇ ਵਿੱਚ ਮੁਸਲਮਾਨਾਂ ਕੋਲ ਕਿੰਨੀਆਂ ਨੰਬਰਦਾਰੀਆਂ ਸਨ ਅਤੇ ਸਿੱਖਾਂ ਕੋਲ ਕਿੰਨੀਆਂ ਸਨ? ਇਹਦੇ ਵਿੱਚ ਜੀ ਮੇਰਾ ਬਾਪ ਮੇਹਰਦੀਨ ਜਿਹੜਾ ਨਾ, ਹਾਂਜੀ, ਉਹ ਨੰਬਰਦਾਰ ਸੀ। ਅੱਛਾ। ਅਤੇ ਉਹ ਕੁਝ ਨੰਬਰਦਾਰੀਆਂ ਜਿਹੜੀਆਂ ਨੇ ਉਹ ਸਿੱਖਾਂ ਕੋਲ ਸਨ। ਠੀਕ ਹੈ। ਸਿੱਖ ਕਿਹੜੇ ਕਿਹੜੇ ਨੰਬਰਦਾਰ ਸਨ, ਕੋਈ ਪਤਾ ਹੈ? ਕੋਈ ਨੰਬਰਦਾਰ ਸਿੱਖਾਂ ਦਾ ਜੀ ਨਾਵਾਂ ਦਾ ਨਹੀਂ ਜੀ ਉਹ ਮੇਰੇ। ਅੱਛਾ। ਠੀਕ ਹੈ। ਉਹ ਜ਼ੈਲਦਾਰ, ਜ਼ਿਲ੍ਹੇਦਾਰ ਜਾਂ ਮਤਲਬ ਸਫੈਦ ਪੋਸ਼ ਜਾਂ ਇਹ ਉਹਨਾਂ ਦੇ ਮਤਲਬ ਇਹਨਾਂ ਜੀ। ਅੱਛਾ, ਸਫੈਦ ਪੋਸ਼ ਕੌਣ ਸੀ? ਸਫੈਦ ਪੋਸ਼ ਵੀ ਸਿੱਖ ਹੀ ਸੀ ਜੀ। ਅੱਛਾ। ਹੁਣ ਉਹਦਾ ਮੈਨੂੰ ਨਾਮ, ਜ਼ੈਲਦਾਰ ਸੌਂਗ ਸਿੰਘ ਸੀ। ਅੱਛਾ, ਪਿੰਡ ਦੇ ਵਿੱਚ ਇੱਕ ਜ਼ੈਲਦਾਰ ਵੀ ਸੀ, ਇੱਕ ਸਫੈਦ ਪੋਸ਼ ਸੀ। ਸਫੈਦ ਪੋਸ਼ ਸੀ। ਜ਼ੈਲਦਾਰ ਦਾ ਨਾਮ ਸੋਹਣ ਸਿੰਘ ਸੀ। ਸੋਹਣ ਸਿੰਘ ਜੀ। ਅੱਛਾ, ਇਹ ਪਿੰਡ ਦੇ ਵਿੱਚ ਸਿੱਖ ਵੀ ਸਨ, ਮੁਸਲਮਾਨ ਵੀ ਸਨ? ਅਤੇ ਮੁਸਲਮਾਨ ਸਾਡੀ ਵਿਰਕ ਬਰਾਦਰੀ ਸੀ, ਕੁਝ ਮਲਕ ਬਰਾਦਰੀ ਸੀ, ਕੁਝ ਮੋਚੀ ਬਰਾਦਰੀ ਸੀ। ਅਤੇ ਜਿਹੜੇ ਸਿੱਖ ਸਨ ਉਹ ਕਿਹੜੀ ਬਰਾਦਰੀ ਸੀ? ਸਿੱਖ ਜਿਹੜੇ ਨੇ ਜ਼ਿਆਦਾ ਵਿਰਕ ਬਰਾਦਰੀ ਸੀ, ਸਾਰੇ ਵਿਰਕ ਹੀ ਸਨ। ਹਾਂਜੀ। ਖੱਤਰੀਆਂ ਦੇ ਵੀ ਘਰ ਆਏ ਸਨ? ਖੱਤਰੀਆਂ ਦੇ ਵੀ ਘਰ ਆਏ ਸਨ ਜੀ। ਅੱਛਾ। ਅਤੇ ਬਾਹਮਣ ਵੀ ਸਨ? ਅੱਛਾ। ਅਤੇ ਖੱਤਰੀ ਵੀ ਸਨ? ਅੱਛਾ। ਆਪਣੇ ਹਿੰਦੂ ਮਹਿਰੇ ਵੀ ਸਨ? ਅੱਛਾ, ਹਿੰਦੂ ਮਹਿਰੇ ਵੀ ਸਨ। ਹਾਂਜੀ। ਜਿਹੜੇ ਸਿੱਖਾਂ ਦੇ ਘਰ ਸਨ ਇੱਥੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਸਨ? ਕੋਈ ਸਿਰ ਕੱਢਵੇਂ ਮਸ਼ਹੂਰ ਜਿਹੜੇ ਸਨ ਵੱਡੇ, ਵੱਡੀ ਮਾਲਕੀ ਵਾਲੇ? ਮਸ਼ਹੂਰ ਮਰੂਫ ਜੀ ਮਤਲਬ ਸਰਦਾਰ ਸ਼ੀਸ਼ਾ ਸਿੰਘ ਜੀ। ਅੱਛਾ। ਅਤੇ ਸਰਦਾਰ ਕੇਰ ਸਿੰਘ, ਜਾਗਰ ਸਿੰਘ ਸੀ ਜੀ। ਅੱਛਾ। ਸਾਡੇ ਡੇਰਾ ਮਹਿਲੀਆਂ ਜੀ, ਜਾਗਰ ਮਹਿਲੀਆਂ ਕਰਕੇ ਉਹਨਾਂ ਦੇ ਸਨ। ਅੱਛਾ। ਹਾਂਜੀ। ਅਤੇ ਅਤੇ ਉਹ ਮਤਲਬ ਉਹਦਾ ਉਦੋਂ ਮਸ਼ਹੂਰ ਸੀ ਵੀ ਉਹ ਰੇਲਵੇ ਸਟੇਸ਼ਨ ਤੋਂ ਚੱਲਦੀ ਗੱਡੀ ਦੇ ਨਾਲ ਉਹ ਪਟਲਾ ਜਿਹੜਾ ਲਾਂਦਾ ਫਾਟਕ ਨੇ ਜੀ, ਹਾਂਜੀ, ਉਹਦੇ ਤੱਕ ਗੱਡੀ ਦੇ ਇੰਜਨ ਦੇ ਬਰਾਬਰ ਜਾਂਦਾ ਸੀ ਮਤਲਬ। ਹਾਂਜੀ। ਅੱਛਾ। ਹਾਂ, ਯਾਨੀ ਕਿ ਇੰਨੀ ਹੁੰਦੀ ਭਾਜ ਸੀ, ਇੰਨੀ ਹੁੰਦੀ ਦੌੜ ਸੀ, ਦੌੜ ਸੀ। ਹਾਂਜੀ। ਠੀਕ ਹੈ। ਅਤੇ ਇਹ ਸਰਦਾਰ ਸ਼ੀਸ਼ਾ ਸਿੰਘ ਦਾ ਵੀ ਨਾਮ ਬੜਾ ਸੁਣਿਆ। ਸਰਦਾਰ ਸ਼ੀਸ਼ਾ ਸਿੰਘ ਦਾ ਜੀ ਮਤਲਬ
ਇਵੇਂ ਵੀ ਉਦੋਂ ਉਹਨੇ ਚਬਾਰਾ ਪਾਇਆ ਸੀ ਪਿੰਡ 'ਚ। ਅੱਛਾ। ਦੂਸਰਿਆਂ ਦੇ ਆਮ ਮਕਾਨ ਸਨ ਅਤੇ ਉਹਨੇ ਚਬਾਰਾ ਪਾਇਆ ਸੀ ਅਤੇ ਉਹ ਸਾਰੇ ਮਤਲਬ ਇੰਨਾ ਉਹ ਇਸ ਵਜ੍ਹਾ ਤੋਂ ਅਤੇ ਫਿਰ ਉਹ ਉਦੋਂ ਮੁਸਲਮਾਨ ਜਾਂ ਸਿੱਖ ਜਿਹੜੇ ਸਨ ਨਾ ਜੀ ਇਹਨਾਂ ਦੀ ਉਹ ਦੋਵਾਂ ਘਰਾਂ ਦੀ ਕਦਰ ਕਰਦਾ ਸੀ ਮਤਲਬ ਜਿਹੜਾ ਵੀ ਉਹਦੇ ਡੇਰੇ 'ਤੇ ਜਾਂਦਾ ਸੀ। ਅੱਛਾ। ਹਾਂਜੀ ਇਸ ਵਾਸਤੇ ਮਤਲਬ ਉਹ ਸ਼ਹੀਦ ਹਸਨ ਦੇ ਨਾਂ ਤੋਂ ਮਸ਼ਹੂਰ ਹੋ ਗਿਆ। ਮਤਲਬ ਉਹ ਮਾੜਿਆਂ ਦੇ ਸਿਰ 'ਤੇ ਹੱਥ ਰੱਖਦਾ ਸੀ। ਮਾੜਿਆਂ ਦੇ ਸਿਰ 'ਤੇ ਹੱਥ ਰੱਖਦਾ ਸੀ ਜੀ ਜਿਸ ਵੇਲੇ ਰਮਜ਼ਾਨ ਸ਼ਰੀਫ ਆਉਂਦਾ ਸੀ ਅਤੇ ਉਹ ਤੁਸੀਂ ਮੁਸਲਮਾਨ ਹੋ ਅਤੇ ਉਹਨੇ ਤੁਹਾਨੂੰ ਕਹਿਣਾ ਬਈ ਲੈ ਵੀ ਇਹ ਮੱਝ ਲੈ ਜਾ ਜਾਂ ਗਾਂ ਲੈ ਜਾ ਅਤੇ ਆਪਣੇ ਰੋਜ਼ੇ ਰੱਖੋ ਹਾਂਜੀ ਅਤੇ ਰੋਜ਼ਿਆਂ ਤੋਂ ਬਾਅਦ ਛੱਡ ਜਾਈ ਅਤੇ ਜਿਹੜਾ ਬਿਲਕੁਲ ਹੀ ਕੋਈ ਗਰੀਬ ਹੋਵੇ ਉਹਨੂੰ ਕਹਿਣ ਉਹਨੂੰ ਕਹਿਣਾ ਵੀ ਇਹ ਲਿਆਰਾ ਲੈ ਜਾ ਅਤੇ ਇਹ ਪੀਵੀਂ ਪਿਆ ਅਤੇ ਜਦੋਂ ਇਹ ਦੁੱਧ ਦੇਣਾ ਛੱਡ ਗਈ ਦੂਜੀ ਲੈ ਜਾਈ ਇਹਨੂੰ ਇੱਥੇ ਵਾੜ ਗਈ ਹਾਂਜੀ। ਇਸ ਵਜ੍ਹਾ ਤੋਂ ਉਹ ਸਿੱਖ ਹੋਣ ਦੇ ਨਾਤੇ ਨਾਲ ਵੀ ਅਸੀਂ ਮੁਸਲਮਾਨ ਵੀ ਜਿਹੜਾ ਕੋਈ ਕਰਦਾ ਨਾ ਉਹ ਬਹੁਤ ਘੱਟ ਜ਼ਰੂਰਤ ਕਰਦਾ ਜਿਹੜੀ ਉਹ ਕਰਦਾ ਸੀ। ਇਸ ਤੋਂ ਮਤਲਬ ਇਹ ਸਿੱਖ ਬਰਾਦਰੀ 'ਚ ਉਹਦਾ ਨਾਮ ਮਸ਼ਹੂਰ ਹੋ ਗਿਆ ਸੀ। ਇੱਥੇ ਇੱਕ ਕੱਕੜ ਗਿੱਲ ਸਰਦਾਰ ਊਧਮ ਸਿੰਘ ਸੀ ਅਤੇ ਉਹ ਮੁਸਲਮਾਨਾਂ ਦੀਆਂ ਹਿੰਦੂਆਂ ਦੀਆਂ ਸਿੱਖਾਂ ਦੀਆਂ ਜਿਹੜੀਆਂ ਬਰਾਤਾਂ ਪੈਦਲ ਜਾਂਦੀਆਂ ਸਨ ਉਹ ਉਹਨਾਂ ਨੂੰ ਮੁਸਲਮਾਨਾਂ ਨੂੰ ਮੁਸਲਮਾਨ ਬਰਤਨਾਂ 'ਚ ਅਤੇ ਦੂਜੀਆਂ ਜਿਹੜੀਆਂ ਬਰਾਦਰੀਆਂ ਸਨ ਜਿਹੜੀ ਬਰਾਦਰੀ ਦਾ ਹੋਵੇ ਉਹਨਾਂ ਦੇ ਬਰਤਨਾਂ 'ਚ ਉਹਨਾਂ ਨੂੰ ਖਾਣਾ ਅਤੇ ਬਰਾਤਾਂ ਨੂੰ ਰਾਤ ਰੱਖਦਾ ਸੀ। ਅੱਛਾ। ਹਾਂਜੀ ਉਹ ਤਾਂ ਸੁਣਿਆ ਇੱਥੇ ਨਹਿਰ 'ਤੇ ਉਹਨੇ ਸਬੀਲ ਲਾਈ ਸੀ। ਨਹਿਰ ਦੇ ਉੱਤੇ ਉਹਨੇ ਸਬੀਲ ਲਾਈ ਸੀ ਅਤੇ ਹਰ ਮਤਲਬ ਜਿਹੜੇ ਬਜ਼ੁਰਗ ਜਿਹਨਾਂ ਦੇ ਕੋਈ ਮੇਲੇ ਮੂਲੇ ਹੁੰਦੇ ਸਨ ਉਹਨਾਂ ਮੇਲਿਆਂ 'ਤੇ ਅਤੇ ਮਤਲਬ ਤੁਹਾਡੇ ਮਰਮਾਂ ਵਿੱਚ ਅਤੇ ਉਹ ਛਬੀਲਾਂ ਲਾ ਦਿੰਦੇ ਸਨ ਅਤੇ ਮੁਸਲਮਾਨ ਗੈਰ ਮੁਸਲਮਾਨਾਂ ਦੇ ਬਰਤਨ ਲੈਦਾ ਉਹ ਮਤਲਬ ਛਬੀਲਾਂ ਦੇ ਦੁੱਧ ਪੀਣ ਪਾਣੀ ਪੀਣ ਦੇ ਜੋ ਮਰਜ਼ੀ ਕਰਦੇ ਸਹੀ ਹੈ। ਅਤੇ ਇਹ ਨਾਲ ਸਾਡੇ ਅੱਗੇ ਪਿੰਡ 'ਚ ਕੋਟ ਸੁਣਦਾ। ਅੱਛਾ। ਹਾਂਜੀ ਉਹ ਸਰਦਾਰ ਸੁੰਦਾ ਸਿੰਘ ਸੀ। ਅੱਛਾ। ਅਤੇ ਉਹ ਮਤਲਬ ਉਹਦੀ ਡੇਰਾ ਮੱਲਾ ਸਿੰਘ ਅਤੇ ਸਾਰਾ ਕੱਕੀ ਤੱਕ ਅਤੇ ਇਹਦੀ ਸਰਦਾਰ ਸੋਹਣ ਸਿੰਘ ਜ਼ੈਲਦਾਰ ਦੀ ਰੱਖ ਸੀ। ਅੱਛਾ। ਉਹ ਰੱਖ ਦੇ ਵਿੱਚ ਉਹਨਾਂ ਦੇ ਮਾਲ ਮਤਲਬ ਅਵਾਰਾ ਲੱਗੇ ਫਿਰਦੇ ਸਨ। ਹਾਂਜੀ ਅਤੇ ਫਿਰ ਜਿਸ ਵੇਲੇ ਇਹ ਨਹਿਰਾਂ ਨਿਕਲੀਆਂ ਨੇ ਨਾ ਜੀ ਜੀ ਅਤੇ ਉਹ ਦੱਸਦੇ ਨੇ ਵੀ ਉਹਨਾਂ ਦਾ ਮਾਲ ਉੱਥੋਂ ਇਹ ਸਾਡੀ ਜਿਹੜੀ ਹੈ ਨਾ ਜੀ ਅਪਰ ਚਨਾਬ ਇੱਥੋਂ ਆਣ ਕੇ ਅਤੇ ਉਹਨਾਂ ਦਾ ਮਾਲ ਪਾਣੀ ਪੀਂਦਾ ਸੀ ਅਤੇ ਜੰਗਲਾਂ ਦੇ ਦੌਰ ਸਨ ਅਤੇ ਖੁੱਲ੍ਹਾ ਹੀ ਮਾਲ ਲਗਾ ਫਿਰਦਾ ਸੀ ਹਾਂਜੀ ਅੱਛਾ ਅਤੇ ਕੋਈ ਕਿਸੇ ਕਿਸਮ ਦਾ ਨਹੀਂ ਸੀ ਅਤੇ ਉਹ ਆਪਣੇ ਨਾਂ ਜਿਹੜਾ ਨਾ ਹਾਂਜੀ ਉਹ ਪਿੱਛੇ ਛੱਡ ਗਏ ਨੇ ਪਾਰਟੀਸ਼ਨ ਤੋਂ ਬਾਅਦ ਅਜੇ ਵੀ ਉਹਨਾਂ ਦੇ ਨਾਵਾਂ 'ਤੇ ਪਿੰਡ ਬੋਲਦੇ ਨੇ। ਸਾਡੇ ਵੀ ਇਹ ਪਿੰਡ ਦਾ ਨਾਂ ਝੂੜਕਾਣਾ ਸੀ ਜੀ ਹਾਂਜੀ ਬਾਅਦ ਵਿੱਚ ਫਿਰ ਅੱਲਾਹ ਤਾਲਾ ਨੇ ਮਤਲਬ ਇੱਥੇ ਅਸੀਂ ਸਾਰੇ ਮੁਸਲਮਾਨ ਸਾਂ ਅਤੇ ਫਿਰ ਅਸੀਂ ਹਜ਼ਰਤ ਉਮਰ ਫਾਰੂਕ ਦੇ ਨਾਂ 'ਤੇ ਮਤਲਬ ਫਾਰੂਕਾਬਾਦ ਨਾਂ ਇਹਦਾ ਮਤਲਬ ਇਹਦਾ ਹੁਣ ਕਾਗਜ਼ਾਂ ਦੇ ਵਿੱਚ ਸਾਡਾ ਪਿੰਡ ਜਿਹੜਾ ਇਹ ਫਾਰੂਕਾਬਾਦ ਵਿਲੇਜ ਹੈ। ਇਹ ਝੂੜਕਾਣਾ ਨਾਮ ਸੀ ਇਹ ਵੀ ਕੋਈ ਸਿੱਖ ਹੀ ਸੀ? ਝੂੜ ਸਿੰਘ ਸੀ ਜੀ ਸਿੱਖ। ਅੱਛਾ। ਅਤੇ ਉਹਦੀਆਂ ਔਲਾਦਾਂ ਜਿਹੜੀਆਂ ਨੇ ਜੀ ਉਹ ਇਹ ਜਿੰਨੇ ਵੀ ਪਿੰਡ ਨੇ ਨਾ ਜੀ ਸਜੇ ਖੱਬੇ ਮੱਖੀਆਂ ਤਾਖਰ ਜੀ ਜੀ ਟਿਲਮ ਛੀਂਡੇ ਬੁੱਟਰ ਬਾੜ ਜੀ ਅਤੇ ਇੱਧਰ ਇੱਕ ਸ਼ਾਹਕੋਟ ਦੇ ਕੋਲ ਝੂੜ ਚੱਕ ਹਾਂਜੀ ਇੱਥੋਂ ਤਾਖਰ ਅਤੇ ਸ਼ੇਰੋਕੀ ਵੀ ਇਹ ਇਹਦੇ ਔਲਾਦ ਦੇ ਪਿੰਡ ਸਨ ਸੌਣਕੇ ਜੀ ਅਤੇ ਇੱਕ ਮੜ ਪੰਗਵਾਂ ਦੇ ਕੋਲ ਤਹਿਸੀਲ ਸ਼ਰਕਪੁਰ ਦੇ ਵਿੱਚ ਪਿਆਰਾ ਪਿੰਡ ਜੀ ਇੱਕ ਇੱਧਰ ਕਿਲਿਆਂ ਤੋਂ ਅੱਗੇ ਵੀ ਉਗੰਦ ਪਿੰਡ ਹੈ ਇਹ ਸਾਰੇ ਉਹਦੇ ਔਲਾਦਾਂ ਦੇ ਖਿਲ ਰਹੇ ਸਨ ਅਤੇ ਉਹਨੇ ਆਪਣੇ ਮਤਲਬ ਨਾਲ ਇਹ ਉਹਨਾਂ ਨੂੰ ਸਾਰਿਆਂ ਨੂੰ ਤਕਸੀਮ ਕੀਤੇ ਸਨ। ਅਤੇ ਇਹ ਜਿਹੜਾ ਝੂੜਕਾਣਾ ਹੈ ਇਹ ਝੂੜਕਾਣੇ ਦੇ ਵਿੱਚ ਬਸ਼ਮੂਲਾ ਕਿਹੜੇ ਕਿਹੜੇ ਪਿੰਡ ਨੇ ਇਸ ਟਾਈਮ? ਇਹ ਬਸ਼ਮੂਲਾ ਜੀ ਝੂੜਕਾਣਾ ਜਿਹੜੀ ਇਹ ਪੂਰੇ ਪਿੰਡ ਦੀ ਯੂਨੀਅਨ ਕੌਂਸਲ ਹੈ। ਠੀਕ ਹੈ। ਹਾਂਜੀ ਇਹਦੇ ਨਾਲ ਮਤਲਬ ਨਾ ਬਸ਼ਮੂਲਾ ਨਾਲ ਨਹੀਂ ਸਾਡੇ ਪਿੰਡ 'ਚ ਨਹੀਂ ਅਤੇ ਉਹ ਪੰਡੋਰ ਇੱਕ ਪਿੰਡ ਜੀ। ਅੱਛਾ। ਹਾਂਜੀ ਵਿੱਚੋਂ ਸਿਰਫ ਗੁਰਦੁਆਰਾ ਛੱਡ ਕੇ ਅਤੇ ਵਿੱਚੋਂ ਸੜਕ ਲੰਘਦੀ ਯਾਤਰੀ ਰੋਡ ਉਹਨੂੰ ਆਉਂਦੇ ਨੇ ਜੀ। ਅੱਛਾ ਜੀ। ਹਾਂਜੀ ਅਤੇ ਉਹ ਪਿੰਡ ਪੰਡੋੜੇ ਉਹ ਪਿੰਡ ਦੇ ਵਿੱਚ ਸ਼ਾਮਿਲ ਨਹੀਂ ਉਹ ਸਾਡਾ ਮਤਲਬ ਗਰੀਬੀ ਪਿੰਡ ਹੀ ਆ ਪਿੰਡ ਵੱਖਰਾ ਉਹਦਾ ਨਾਮ ਪੰਡੋੜੇ ਇਹ ਸਾਡੀ ਯੂਨੀਅਨ ਕੌਂਸਲ ਤੋਂ ਯੂਨੀਅਨ ਕੌਂਸਲ ਕੋਟ ਸੁਣਦਾ ਉਹਨਾਂ ਦੀ ਕੋਟ ਸੁਣਦਾ ਉਂਝ ਬਸ਼ਮੂਲਾ ਡੇਰੇ ਕਿੰਨੇ ਨੇ ਪਿੰਡ ਦੇ? ਬਸ਼ਮੂਲਾ ਜੀ ਡੇਰੇ ਤਕਰੀਬਨ ਸਾਡੇ ਨੇ ਜੀ ਇਸ ਪਾਸੇ ਬਾਵੇ ਦੀ ਖੇਰ ਜੀ। ਅੱਛਾ। ਡੇਰਾ ਕੁੰਦਨ ਸਿੰਘ ਜੀ। ਅੱਛਾ। ਅਤੇ
इधर जी मतलब आ गए डेरा नगाह जी, ते अगे आ गया डेरा अवाना जी, अगे आ गई चलार सुंदर सिंह जी, अच्छा अगे आ गया डेरा अपना रहमानिया जी कमियारा, उदो अगे आ गया डेरा महलिया जी, अच्छा उदो अगे डेरा आ गया हाजी नवाब नंबरदार जी, अच्छा उदो अगे एक डेरा आ गया जी उपर झीडे आले रात जेड़ा डेरा है। ए सारे डेरे डेरा कला नौरिया जी, अच्छा कला नौरिया, वो आखर ते जी झीडे दे ते साडे गुरदासपुर तो आए होंगे जी, गुरदासपुर जी ने जी, अच्छा ते उंदे तो इधर आ गए जी डेरा हाजियां ते डेरा शीशा सिंह जी, डेरा शीशा सिंह, हां जी ये साडे यूनियन काउंसिल दे मशमूला डेरे ने सारे ते इथे मतलब इनू पुराने जेडे बंदे सन ना जी वो नौ नामे पिंडां दे सन, नौ नंबरदार सन, अच्छा। ये नौ नामे पिंड है, अच्छा। तो फरूकाबाद जो अड्डा है ना जी, हाँ जी, ये अड्डा जोड़ा वो भी साढ़े पिंड की जमीन का है, ठीक है, जिड़ी पीसी कलोनी इन्हें तो लग के तो मरीद के तकर अगे आखिर तो आता डेरा टाली वाला उतों तकर ये साढ़े पिंड के रकबे बेच जी, ए दोवें नहर जी मतलब ना ये साढ़ा विजकरा सिंह बनी है, बाकी साडा मरीद के दाखर साडा पिंड दा रकबा जी, इधरों साडे पिंड दा रकबा पड्डियाला जी कोट सौंदे तौरां जी, इधरों फिर साडे मसीहे दे नाल परां पिंड लंघदा मांगा जी, अच्छा मांगे तो अगे आउंदा बाबे चुप शाह दा इक डेरा, उत्थों मसीहा आउंदा जी मतलब ना कीड़ियां वाली तों निकल के ते उह मसीहा अगे जांदा झीडे तों अंदर अंदर ते जिले शेखपुरे दे तारीखी पिंड ने ना जी, इन्दे जे पहला नंबर है कोट पिंडी दास दा, दूसरा नंबर है कालो क्यां दा, ठीक है कालो के भी इतने तो माछी कहते नाल आने लगते ने उदो जिंडे वाले नाल 12 नंबरदारियां सी जी उत्थे, हां जी उत्थे 12 नंबरदारियां सन ते 9 नंबरदारियां तीसरे नंबर ते साडा पिंड आउंदा जी, ठीक है ते चौथे ते फिर कोट सौंदा आ जांदा होवे, चौथे ते अगे जी फिर जिन्ने मर्जी लाई आवो, बाकी ये तीन पिंड जिहड़े ने जी, अच्छा ये साडे मतलब वड्डियां पिंडां च जिले दे विच तुहाडे मशहूर ने, मशहूर, हां जी, अच्छा होर कोई ना याद है जी इत्थे जिहड़े सरदारां दे घर सन सिखां दे घर सन, एक सुल्तान सिंह जी उनका भी है हूँ दुबारा हटा दिता ने, ये अपने शीशा सिंह तो बाद उन्होंने केर सिंह ने दुबारा बनाया, अच्छा हाँ जी, अच्छा केर सिंह का भी चुबारा से उनका भी चुबारा से, वो फिर जिस वे पार्टीशन हुई है ना जी, जी तो माजरीन जेडे आए ने ना, हाँ जी उन्हें फिर अगर लेटेस्ट तो नवे घर बनते गए जी, तो वो सारे अगे उन्होंने ज्यादा जेडे कमी लोग सन ना जी, ये सरदार जेडे ने वो अपने को मतलब उन्होंने बनते सन, हाँ जी उन्होंने फ्री जमीन दे सन, हूँ थोड़ी हवेली तो अलावा इतने जो पिंड के मतलब रक्षा है अंड रक्षे सब्जी फरोश जेड़े किसी का मेहमान आए हूँ सिर्फ खुली हवेली थोड़ी इतने गड़िया गुड़िया लोग खिलार जाते हैं, ये साढ़े तो अल्लाह की खास रहमत है, तो अपने जोड़े व्डे सन, हाँ जी तो सिख एक ही सन पिछों पीढ़ी लड़ी एक ही सी, ये जी पिछों सारी एक लड़ी तुरी आँगी सी अगों फिर आन के साढ़े इन्होंने मतलब कलमा पढ़ लिया मुसलमान हो गए जी, जी तो उन्होंने मतलब मेल वर्तन गमी खुशी एक दूसरे की जीड़ी है वो साढ़े तो अल्लाह की रहमत से, असी अपने मतलब नबी की सुनत को जिंदा रखते हुए असं अपने दफन करते सड़े सू मुसलमानी तरीका है तो वो जड़े ने साड़ते सी, यही साडा मतलब उन्होंने इख्तलाफ से होर इन्नी प्यार मुहब्बत या कुछ जिनी अजे भी उन्होंने अपने इंडिया बच्चों भी मतलब ना साढ़े को आते हैं तो वो फिर साढ़े पुराने बजुर्गों के नाम फिर सू दसते हैं, तो इस वास्ते असं उन्होंने जी आया उन्होंने
ਹੁਣ ਵੀ ਤੁਹਾਡੇ ਨਾਲ ਇੱਥੋਂ ਦੇ ਪਿੰਡ ਦੇ ਚੂੜਕਾਨੇ ਦੇ ਕੋਈ ਰਾਬਤੇ ਵਿੱਚ ਹੈ ਨੇ ਜਿਹੜੇ ਉੱਧਰ ਚੜ੍ਹਦੇ ਪੰਜਾਬ ਇਹ ਕਿੱਥੇ ਬੈਠੇ ਨੇ ਇਹ ਪੰਜਾਬ ਦੇ ਜੀ ਉਹ ਸਾਨੂੰ ਉਹਨਾਂ ਨੇ ਕਿਹਾ ਸੀ ਇੱਕ ਸਰਦਾਰ ਮਰਵਿੰਦਰ ਸਿੰਘ ਆਇਆ ਸੀ ਜੀ ਅੱਛਾ ਉਹਨਾਂ ਦੀ ਰਹਿਸ਼ ਸੀ ਸੌ ਕਮਲੀਆਂ ਜੀ ਅੱਛਾ ਸੌ ਕਮਲੀਆਂ ਉਹਨਾਂ ਦੀ ਰਹਿਸ਼ ਸੀ ਅਤੇ ਸਾਡੇ ਵੀ ਉੱਥੇ ਬਰਾਦਰੀ ਬੈਠੀ ਸੀ ਚੌਧਰੀ ਬਸ਼ੀਰ ਵਿਰਕ ਸੀ ਸੌ ਕਮਲੀਆਂ ਅੱਛਾ ਅਤੇ ਸਾਡੇ ਬਜ਼ੁਰਗ ਸਨ ਅਤੇ ਉਹਨਾਂ ਨੇ ਮਤਲਬ ਉਹਨਾਂ ਦੇ ਬੱਚੇ ਨੂੰ ਨਾਲ ਲੈ ਕੇ ਅਤੇ ਉਹ ਇੱਥੇ ਆਏ ਗੁਰਦੁਆਰੇ ਦੀ ਯਾਤਰਾ ਕਰਨ ਅੱਛਾ ਅਤੇ ਉਹਨਾਂ ਦਾ ਬੱਚਾ ਜਿਹੜਾ ਸੀ ਉਹ ਉਹਨਾਂ ਨੂੰ ਲੈ ਕੇ ਇੱਥੇ ਆ ਗਿਆ ਅਤੇ ਉਹਨਾਂ ਆਖਿਆ ਵੀ ਮੈਂ ਇੱਥੇ ਬਾਪੂ ਦੇ ਕੋਲ ਹੀ ਅੱਜ ਰਹਿਣਾ ਹਾਂਜੀ ਸਵੇਰੇ ਮਤਲਬ ਇੰਨਾ ਇਹਨਾਂ ਦੇ ਨਾਲ ਮੈਂ ਆ ਜਾਂਗਾ ਠੀਕ ਉਹ ਰਾਤ ਗੱਲਾਂ ਬਾਤਾਂ ਕਰਦੇ ਰਹੇ ਫਿਰ ਮੈਨੂੰ ਆਖਣ ਲੱਗਾ ਵੀ ਬਾਪੂ ਤੁਹਾਡੇ ਇੱਥੇ ਕੋਰਟ ਕਚਹਿਰੀ ਦਾ ਕੀ ਹਿਸਾਬ ਕਿਤਾਬ ਹੈ ਮੈਂ ਆਖਿਆ ਵੀ ਅਸੀਂ ਕਚਹਿਰੀਆਂ ਦੇ ਵਿੱਚੋਂ ਲੰਘ ਕੇ ਜਾਣਾ ਅਸੀਂ ਤਹਿਸੀਲ ਦੇ ਕੋਲ ਇੱਕ ਵਕੀਲ ਦਾ ਕਮਰਾ ਸੀ ਉਹਦੇ ਵਿੱਚ ਬੈਠੇ ਸਾਂ ਅਤੇ ਉਹ ਇੱਕ ਬਜ਼ੁਰਗ ਜੀ ਮਾਈ ਅਤੇ ਉਹਨੂੰ ਬੜਾ ਸਹਾਰਾ ਦੇ ਕੇ ਅਤੇ ਲਈ ਜਾਣ ਦੋ ਜਣੇ ਉਹਦੇ ਬਗਲਾਂ ਦੇ ਥੱਲੇ ਮਤਲਬ ਮੋਢੇ ਡਾ ਕੇ ਅਤੇ ਉਹ ਤਹਿਸੀਲੇ ਜਾ ਕੇ ਨਾ ਅਤੇ ਉਹਦੇ ਮਾਈ ਤੋਂ ਕੋਈ ਜਿਹੜੇ ਕੋਈ ਬਿਆਨ ਸ਼ਿਆਨ ਜਾਂ ਕੋਈ ਅੰਗੂਠੇ ਲਵਾਉਣੇ ਸਨ ਉਹਨਾਂ ਨੇ ਲਵਾਏ ਅਤੇ ਉਹ ਜਿਹੜਾ ਸਰਦਾਰ ਬਰਵਿੰਦਰ ਸਿੰਘ ਸੀ ਉਹ ਕਹਿਣ ਲੱਗਾ ਆਖਣ ਲੱਗਾ ਵੀ ਇੱਧਰ ਇੰਝ ਜਾਪਦਾ ਜਿਵੇਂ ਤਹਿਸੀਲ ਹੈ ਮੈਂ ਕਿਹਾ ਸਰਦਾਰ ਸਾਹਿਬ ਤੁਹਾਨੂੰ ਕਿਸ ਤਰ੍ਹਾਂ ਪਤਾ ਵੀ ਕਚਹਿਰੀਆਂ 'ਚ ਵੀ ਇੱਧਰ ਤਹਿਸੀਲ ਹੈ ਉਸ ਆਖਿਆ ਵੀ ਸਾਡੇ ਵੀ ਇਸ ਤਰ੍ਹਾਂ ਹੀ ਕਰਦੇ ਨੇ ਮਾਵਾਂ ਨੂੰ ਲੈ ਲੂ ਜਾਂਦੇ ਨੇ ਦਾਦੀਆਂ ਪੜਦਾਦੀਆਂ ਨੂੰ ਜਿਸ ਵੇਲੇ ਉਹਨਾਂ ਦਾ ਸਾਰਾ ਖਾਤਾ ਲਾ ਲੈਂਦੇ ਨੇ ਨਾ ਅਤੇ ਮਗਰੋਂ ਉਹ ਫਿਰ ਟੁਰਦੀ ਰੋਲਦੀ ਖੁੱਲਦੀ ਮਰ ਜਾਂਦੀ ਹੈ ਇਕੱਲੀ ਜਾਂਦੀ ਵਾਪਸੀ ਤੇ ਇਕੱਲੀ ਜਾਂਦੀ ਹੈ ਇਕੱਲੀ ਜਾਂਦੀ ਹੈ ਜਿਹੜਾ ਇਹ ਆਪਣਾ ਪਿੰਡ ਹੈ ਹਾਂਜੀ ਇੱਥੇ ਸਿੱਖ ਵੀ ਸਨ ਮੁਸਲਮਾਨ ਵੀ ਸਨ ਹਿੰਦੂ ਵੀ ਸਨ ਹਾਂਜੀ ਖੱਤਰੀ ਵੀ ਸਨ ਖੱਤਰੀ ਵੀ ਸਨ ਹਾਂਜੀ ਇੱਥੇ ਗੁਰਦੁਆਰਾ ਜਿਹੜਾ ਸੀ ਇਹੋ ਹੀ ਸੀ ਸੁੱਚਾ ਸੌਦਾ ਇੱਕ ਹੀ ਗੁਰਦੁਆਰਾ ਜੀ ਗੁਰਦੁਆਰਾ ਇੱਕੋ ਹੀ ਸੀ ਜੀ ਅੱਛਾ ਅਤੇ ਮਸੀਤਾਂ ਉਦੋਂ ਕਿੰਨੀਆਂ ਸਨ ਮਸਜਿਦ ਜੀ ਸਾਡੇ ਇਹ ਮਸਜਿਦ ਇੱਕ ਮਸਜਿਦ ਸੀ ਇਹਨੂੰ ਵਿਰਕਾਂ ਵਾਲੀ ਮਸਜਿਦ ਆਉਂਦੇ ਸਨ ਅੱਛਾ ਉਹ ਫਿਰ ਇਹਨਾਂ ਦੇ ਸਾਡੇ ਜਿਹੜੇ ਪਹਿਲੇ ਮੁਸਲਮਾਨ ਉਹ ਇੱਕ ਇਹਨਾਂ ਬਜ਼ੁਰਗਾਂ ਦਾ ਵਡੇਰਾ ਫੌਜ ਸੀ ਉਹ ਰਿਟਾਇਰਮੈਂਟ ਲੈ ਕੇ ਆਏ ਅਤੇ ਉਹਨਾਂ ਨੇ ਦੋ ਕੀ ਨਾਂ ਸੀ ਉਹਨਾਂ ਦੇ ਬਾਬਾ ਮੱਲਾ ਅਤੇ ਗਾਣਾ ਜਲਾਲ ਅਤੇ ਮੱਲਾ ਉਹ ਆਏ ਅਤੇ ਉਹਨਾਂ ਨੇ ਮੁਸਲਮਾਨ ਜਿਹੜੇ ਨੇ ਨਾ ਜੀ ਇਹ ਅੰਦਰ ਵੜ ਕੇ ਅਜ਼ਾਨ ਦਿੰਦੇ ਸਨ ਉਹ ਆਏ ਅਤੇ ਉਹਨਾਂ ਨੇ ਫਿਰ ਇੱਥੋਂ ਜਿਹੜੇ ਮੁਸਲਮਾਨ ਸਨ ਨਾ ਹੋਰ ਬਰਾਦਰੀਆਂ ਦੇ ਵੀ ਕੋਈ ਮਲਕ ਬਰਾਦਰੀ ਤੇਲੀ ਬਰਾਦਰੀ ਕਮੋਚੀ ਉਹ ਸਾਰੇ ਉਹ ਫਿਰ ਦੋਵੇਂ ਜਣੇ ਖੜੋ ਗਏ ਬਾਹਰ ਡਾਂਗਾਂ ਲੈ ਕੇ ਉਹਨੇ ਆਖਿਆ ਵੀ ਮਸਜਿਦ ਦੀ ਛੱਤ 'ਤੇ ਜਾਂ ਮਸਜਿਦ ਦੀ ਦੀਵਾਰ 'ਤੇ ਖੜੋ ਕੇ ਅਜ਼ਾਨ ਪੜੋ ਅਸੀਂ ਵੇਖਦੇ ਹਾਂ ਕਿਹੜਾ ਸਰਦਾਰ ਰੱਖਦਾ ਉਹ ਸਰਦਾਰ ਸ਼੍ਰੀ ਹਸਨ ਕੋਲ ਮਤਲਬ ਫੈਸਲਾ ਆਇਆ ਉਹਨੇ ਆਖਿਆ ਵੀ ਇਹ ਫਸਾਦ ਵਾਲੇ ਪਾਸੇ ਨਹੀਂ ਜਾਣਾ ਹਾਂਜੀ ਇਹਨਾਂ ਨੂੰ ਮਤਲਬ ਨਾ ਆਪਣੀ ਇਬਾਦਤ ਕਰਨ ਦਿਓ ਅਜੇ ਵੀ ਜਿਸ ਵੇਲੇ ਗੁਰਦੁਆਰੇ ਸਿੱਖ ਆਉਂਦੇ ਨੇ ਤੁਹਾਡੀ ਅਜ਼ਾਨ ਹੁੰਦੀ ਹੋਵੇ ਤਾਂ ਉਹ ਆਪਣੀ ਕਿਰਪਾ ਬੰਦ ਕਰ ਦਿੰਦੇ ਨੇ ਹਾਂਜੀ ਜਿੰਨਾ ਚਿਕਰ ਤੁਹਾਡੀ ਨਮਾਜ਼ ਪੂਰੀ ਨਹੀਂ ਹੁੰਦੀ ਉਨਾ ਚਿਕਰ ਉਹ ਆਪਣੀ ਜਿਹੜੀ ਕੋਈ ਇਬਾਦਤ ਕਰਦੇ ਨੇ ਉਹ ਨਹੀਂ ਕਰਦੇ ਅਤੇ ਉਹ ਚੱਲਦਿਆਂ ਜੀ ਮਤਲਬ ਇੰਨਾ ਉਹ ਅੱਛਾ ਉਹ ਵਾਲੇ ਵੇਲੇ ਦਾ ਜਦੋਂ ਇੱਥੇ ਸਾਰੇ ਰਲ ਕੇ ਰਹਿੰਦੇ ਸੀ ਇਕੱਠੇ ਰਹਿੰਦੇ ਸੀ ਹਾਂਜੀ ਕੋਈ ਵਾਕਿਆ ਕੋਈ ਯਾਦ ਹੈ ਤੁਹਾਨੂੰ ਵਾਕਿਆ ਜੀ ਉਹ ਮਤਲਬ ਜੋ ਬਜ਼ੁਰਗ ਦੱਸ ਗਏ ਨੇ ਜੀ ਜੀ ਉਹਨਾਂ ਨੇ ਇਹ ਹੀ ਦੱਸਿਆ ਵੀ ਸਾਡੇ ਇੱਕ ਦੂਸਰੇ ਤੋਂ ਗੈਰ ਮਜ਼ਹਬ ਕਰਕੇ ਅਤੇ ਰਿਸ਼ਤੇ ਨਾਤੇ ਨਹੀਂ ਸਨ ਕਰਦੇ ਅਤੇ ਜਿਹੜੀਆਂ ਹੁਣ ਮੁਹੱਬਤਾਂ ਚਲੀਆਂ ਗਈਆਂ ਨੇ ਨਾ ਜੀ ਇਹ ਉਦੋਂ ਇਹ ਮੁਹੱਬਤਾਂ ਹੈ ਸਨ ਹਾਂਜੀ ਉਹ ਇੱਕ ਦੂਸਰੇ ਦਾ ਮਤਲਬ ਇਹਨਾਂ ਜੀ ਪਾਣੀ ਖਾਲ ਜਾਂ ਜੋ ਕੁਛ ਵੀ ਹੁੰਦਾ ਸੀ ਸਾਡੇ ਸੰਭਾਲ ਵਿੱਚ ਸਾਡੇ ਵੇਖਣ ਵਿੱਚ ਸਾਡੇ ਸੁੱਚੇ ਸੌਦੇ ਸਟੇਸ਼ਨ ਦੇ ਉੱਤੇ ਇੱਕ ਘੜਿਆਲ ਲੱਗਾ ਸੀ ਇੱਥੇ ਕਿਸੇ ਕੋਲ ਘੜੀ ਵੀ ਖੁੱਲ੍ਹੀ ਸੀ ਟਾਈਮ ਵੇਖਣ ਦੇ ਉਹ ਬਜ਼ੁਰਗ ਜਿਹੜੇ ਨੇ ਉਹ ਜਾਂ ਉੱਥੋਂ ਤਾਰਿਆਂ ਦਾ ਕੋਈ ਹਿਸਾਬ ਲਾਉਂਦੇ ਸਨ ਵੀ ਹੁਣ ਇੰਨਾ ਕੁ ਟਾਈਮ ਹੋ ਗਿਆ ਹੁਣ ਅਤੇ ਜਾਂ ਵਡੇਰੀਆਂ ਮਾਈਆਂ ਜਿਹੜੀਆਂ ਨੇ ਇਹ ਪਰਛਾਵੇਂ ਦੇ ਕੋਲ ਛੋਟੇ ਛੋਟੇ ਰੋੜੇ ਰੱਖ ਦਿੰਦੀਆਂ ਸਨ ਵੀ ਹੁਣ ਇਹ ਟਾਈਮ ਹੋ ਗਿਆ ਹੁਣ ਉਹ ਪਰਛਾਵਾਂ ਇੱਥੇ ਆ ਇਹ ਵਕਤ ਵੀ ਸਾਡੇ ਇਹ ਸਾਡੇ ਵੇਖਣ ਵਿੱਚ ਵੀ ਇਹ ਵਕਤ ਰਿਹਾ ਇੱਕ ਦਾਸਤਾਨ ਤੁਹਾਨੂੰ ਦੱਸ ਦਿਓ ਜੀ ਉਹ ਰਾਤ ਦੀ ਜਿਹੜੀ ਤੰਗ ਰਾਤ ਹੈ ਜੀ
वो रात नींद ना पवे तो वो इस्माइल मुल्तानी मैनु कहे भी रोटी खा लो मैं कह भी रोटी उदो खानी जो भर्ती होना मेरे को रुपये सारे सत्त तो मैं सत्त नाल मतलब ना जी उदो 2.5 रुपये किराया लगता सी चनियोट का मैं कह भी वो भी ना मैं गवा दूँगा तो रात मैं सोचद एक शेर की शक्ल मेरे जहन में आई वो मैं अर्ज करा वो सारी रात मैं बनाता रहा तो वह मैं अजे तक भी याद है आज तो 10-11 साल मैं छड़े नहीं हो गए ने 50-52 साल तो मैं वो रात का टाइम अजे भी याद है वो अर्ज करा कि गुरबत भी अपने पास थी गुरबत भी हूँ 4 रुपए का मतलब 81 पैसे का मजदूर हो गया गुरबत भी अपने पास थी और भूख नंग भी कैसे कहें कि उसने था कुछ नहीं किया गुरबत की आग पे अक्सर पका दी भूख रोती इंसान से गिला आपने कुछ नहीं किया रोजी रसान से गिला हमने कुछ नहीं किया हूँ खुशहालियाँ का दौर है तो कोई हूँ मतलब ना सानू वो वक्त भी याद है तो अज का टाइम भी याद है साढ़े नाल हर पिंड का पूरे पिंड च साड़ी किसी नाल कोई दुश्मनी नहीं सानू जे वे जे साड़ी विरासत दे गए ने ना ये सारे तो वही साड़ी विरासत ये भी साढ़े बजुर्ग आते सन वो आते सन भी मैं बेटा फौत होने तो कुछ टाइम पहलो उन्हें आख्या भी मैं किसी के मूँह से थप्पड़ नहीं मारिया मत कोई थोड़े तो बदला लवे हाँ जी तो मैनू भी किसी ने नहीं फिटे मूँह कहा भी तुहानू उन्दे तो बदला लेना पे सानू चारज साफ शफाफ मिले हाँ जी असं भी अपने बच्चों साफ शफाफ चार हाँ जी अच्छा जिस टाइम 47 दे हालात बने ने हाँ जी उदो ये अपना जोड़ा पिंड है हाँ कैंप बनया सी बड़ा वड्डा ये कैंप बनया सी जी बड़ा वड्डा इत्थे स्टेशन दे कोल ते ओ कब्रिस्तान ते अगर नहर तक ते उदो भी अगे तक कैंप बनया सी ते फिर ये कोई मिलट्री आई सी डोगरा मिलट्री जी गड्डी ते उन्हां दे किसी ने कोई फायर किया उन्होंने फिर इतने कैंप के उत्ते मतलब ना उन्होंने फिर फायरिंग की थी तो काफ़ी मतलब ना जी वो कैंप के जोड़े बीबिया बंदे आ सजे खब्बे मतलब अगर पना लैके नाल पिंडा तो आए सन वो सारे मतलब कैंप के बहुत ही मरे सन वो फायरिंग किन्ना ने की थी वो डोगरा मिलट्री डोगरा मिलट्री उन्होंने अपने ही बंद फायरिंग कर दी वो मतलब इदा जी थोड़ी फिर हुकूमत बन गई सी ना जी जी वो मिलट्री इन्होंने बिठाए थी सी सारे अच्छा अच्छा हाँ तो उन्होंने फिर मतलब उन्होंने कहा भी मुसलमानों की बांह लै जाए तो असं इन्होंने सारे उड़ा दिया हाँ जी वो फिर दस दिन भी बड़े इतने मरे सन अपने पिंड वाले खैरी सलामती कैंप च पहुँच गए सन अपने पिंड के जड़े ने जी खैरी सलामती कैंप पहुँच गए फिर इन चु कभी कोई आया मिलन इन जी मतलब कोई अनगिनत जी जेडे पिंड वाले ने खास पिंड वाले दी मैं गल कर रहा खास पिंड वाले केड़े केड़े घर वाले आए ने कभी अपना देखा इन्हां नूं गुरुद्वारे नूं मतलब ना जी बाहर निकलन नहीं देंदे अच्छा हाँ जी वो मतलब इन्हां दे नाल जिहड़ी सिक्योरिटी बाहर नहीं निकलन देंदे ते वो फिर साढ़े जिहड़े दादे पड़दादे सन ना जी वो फिर उन्हां दे बारे च पुछदे ने भी फलाना जी सोना बिरख सी चाचे रहिंदे मतलब बजुर्ग सन ਤੇ ਉਹ ਫਿਰ ਵੱਡਿਆਂ ਦੇ ਵਡੇਰਿਆਂ ਦੇ ਨਾਂ ਲੈਂਦੇ ਨੇ ਅਤੇ ਉਹ ਫਿਰ ਅੱਗੋਂ ਉਹਦੇ ਗੱਲਾਂ ਨੂੰ ਪਿਆਰੇ ਹੋ ਗਏ ਅੱਗੋਂ ਫਿਰ ਉਹ ਜਿੱਦਾਂ ਦੱਸਦੇ ਜੀ ਯਾਰ ਫਲਾਣਾ ਸਰਦਾਰ ਸੋਹਣ ਸਿੰਘ ਆਇਆ ਮੋਹਣ ਸਿੰਘ ਆਇਆ ਅਤੇ ਉਹ ਫਿਰ ਜਾ ਕੇ ਨਾ ਤੂੰ ਉੱਥੋਂ ਉਹਨਾਂ ਨੂੰ ਮਿਲਦੇ ਨੇ ਫਿਰ ਉਹ ਉਹਨਾਂ ਦੇ ਬਥੇਰਾ ਮਤਲਬ ਸਿਕਿਉਰਿਟੀ ਦੀਆਂ ਮਿੰਟਾਂ ਤਰਲੇ ਕਰਦੇ ਨੇ ਸਾਨੂੰ ਯਾਰ ਉਹ ਆਪਣੇ ਘਰ ਅਤੇ ਦੀਵਾਰਾਂ ਵੇਖ ਲੈਂਦੇ ਹਾਂਜੀ
ਅਤੇ ਉਹ ਫਿਰ ਕਿਉਂ ਉਹਨਾਂ ਦੇ ਬੱਸਾਂ ਬੁੱਸਾਂ 'ਤੇ ਫਿਰ ਉਹਨਾਂ ਨੇ ਜਾਂ ਪੰਜਾ ਸਾਹਿਬ ਜਾਣਾ ਹੁੰਦਾ ਜਾਂ ਪੀਰ ਨਨਕਾ ਨੇ ਜਾਣਾ ਹੁੰਦਾ ਇਸ ਤੋਂ ਉਹਨਾਂ ਨੂੰ ਫਿਰ ਪਿੰਡ 'ਚ ਸਿਕਿਉਰਿਟੀ ਦੀ ਵਜ੍ਹਾ ਤੋਂ ਨਾ ਆਮ ਨਹੀਂ ਫਿਰਨ ਦਿੰਦੇ ਉਹ ਅਸੀਂ ਜਿਹੜੇ ਇਹ ਆਏ ਸਨ ਸਾਡੇ ਜਿਹੜਾ ਵਫਦ ਤੁਹਾਨੂੰ ਦੱਸਿਆ ਉਹ ਆਇਆ ਸੀ ਉਹਨਾਂ ਦੇ ਨਾਲ ਅਸੀਂ ਇੱਕ ਬੰਦਾ ਵੀ ਸਿਕਿਉਰਿਟੀ ਦਾ ਇਸ ਨਹੀਂ ਸੀ ਰਹਿਣ ਦਿੱਤਾ ਅਸੀਂ ਆਖਿਆ ਵੀ ਤੁਸੀਂ ਚਲੇ ਜਾਓ ਹਾਂਜੀ ਅਸੀਂ ਆਪਣੇ ਕੁਝ ਜਵਾਨਾਂ ਨੂੰ ਅੱਗੇ ਲਾ ਕੇ ਗੁਰਦੁਆਰੇ 'ਤੇ ਉਹਨਾਂ ਨੂੰ ਫਿਰ ਸਾਰੇ ਮੱਥ ਪੈਂਦਾ ਜਿਹੜਾ ਕੋਈ ਉਹਨਾਂ ਵਿੱਚੋਂ ਪੁੱਛਣ ਦੱਸਣ ਵਾਲਾ ਸੀ ਉਹ ਪੁੱਛਦਾ ਸੀ ਵੀ ਉਹ ਫਿਰ ਉਹਨੇ ਦੱਸਣਾ ਵੀ ਇਹ ਫਲਾਣੇ ਦਾ ਘਰ ਸੀ ਉਸ ਘਰ ਨੂੰ ਫਿਰ ਉਹਨਾਂ ਨੇ ਕੋਈ ਮੱਥੇ ਟੇਕਣੇ ਕਈ ਕੁਛ ਕਰਨਾ ਹਾਂਜੀ ਅਤੇ ਉਹ ਇੱਥੋਂ ਹੀ ਫਿਰ ਉਹਨਾਂ ਨੂੰ ਮੱਥੇ ਪੈਣਾ ਟਰਾਂਸਪੋਰਟ ਦਿੱਤੀ ਅਤੇ ਉਹਨਾਂ ਨੂੰ ਮੱਥੇ ਪੈਣਾ ਨਨਕਾਣੇ ਪੈ ਗਿਆ ਲਓ ਬਜ਼ੁਰਗੋ ਬੜੀ ਮਿਹਰਬਾਨੀ ਜੀ